जेड़े भी बैंक थोड़ा लेन देन चलता है उत्थे जाके तुसीं कहो जी साडी पशुआं दी केसीसी बना दिओ, ओह बनाउणगे। उहनां दी हिम्मत नहीं, जेकर थोड़ा सिबल सही है तुहानूं 80,000 तों लैके 1,60,000 तक ओह लिमिट देणगे, जिहदा कि ब्याज बिलकुल थोड़ा है। हांजी सति श्री अकाल जी, स्वागत है जी तुहाडा अपना डेयरी मास्टर चैनल दे उपर। बहुत सारे वीरां दा बहुत पहलां जो वीडियो पाईआं बहुत वधिया प्यार मिलिआ, पिछे जे आपां दो तीन वीडियो डॉक्टर साहब दीआं पाईआं सी पर उहदे ते कुछ ना कुछ मैनूं इदां डाउट होइआ वी जिद्दां जे मैं आप वीडियो पावां तो उहदा रिस्पोंस ज़्यादा आउंदा है ना। तो चलो एक टॉपिक है बहुत ही जरूरी सारिआं नूं, पहला आपां इंट्रोडक्शन दे दिए। मेरा पिंड है रामगढ़ पुंदर, जिला बठिंडा ते पंजाब, क्योंकि ओवरऑल इंडिया चो फोन आ रहे हैं तो वह पुछदे आ मास्टर जी पिंड किहड़ा जिला किहड़ा है ना जी। बठिंडा जिला जी पंजाब दे विच पैंदा है। एक रिक्वेस्ट है वीरो, वट्सएप मैसेज कराया करो, परसनली कॉल कर देंदे आ तो मैथों चक्या नहीं जाता, उत्थे कि ना कि अपना नाराजगी होंदी अपने कस्टमर नूं। अज का टॉपिक है जी जिहड़ा आपां नूं भी लोन किवें मिलदा है ना। देखो जी अज मेन चीज़ की है भी पैसा है, जे थोड़े कोल पैसा तो सारा कुछ है। हुण मान लो आपां गाइयां लियांदियां, उन्हां नूं पाउण लई अपने कोल फीड लई पैसा नहीं, साइले लई पैसा नहीं है ना, तो उहदे लई आपां लोन बारे गल करनी है। लोन किवें मिलदा तो कित्थों मिलदा, सब तो पहली गल करदे हां जी आपां। एक दो पहलां गलतियां होईयां वीरां दे सजेशन आए आ वी तुसीं थोड़ा है ना टॉपिक पहलां लिख लिया करो फिर बोलिया करो है ना जी, ज जिमें सुझाव आउंदे आप उदा ही मुताबक। पहला लोन की है, लोन तो जी सरकार वालों दिता जाता पैसा है जिदा जिहड़ा कि आपां नूं मिल जाता है कोई भी काम शुरू करने वास्ते, कला डेयरी नहीं भी लोन दिता जाता। लोन लगभग मैं मानता जी चार तरह के होंगे, पहला लोन परसनल लोन भी तुसीं कोई सैलरी जां जो भी आपां काम करते हैं उहदे ते लोन दिता जाता, उहदा जिहड़ा इंट्रस्ट है लगभग वह 12% होंदा जी, 1 रुपया ब्याज कह दईए जिहनूं पंजाबी च है ना, वह थोड़ी तनखाह मुताबक है। जेकर थोड़ी तनखा 50,000 है या लाख है तो वो थोड़ा 20,000 का मिलूगा, 5,000 का कि 10,000 का वह मिल जाता जी, बैंकों वालों दिता जाता है। बैंक की है जी अपने सरकारी बैंक भी है तो नैशनलाइज्ड बैंक भी है, लगभग 25-30 तरह के बैंक है जेडे तो मर्जी ले लो लोन मिल जाता है। दूसरी गल आप करते हैं जी के सी सी पशुओं के क्रैडिट कार्ड, जो आप कह दें जिमें लिमिट कह दें जिन्होंने आप पंजाबी गल करिए लिमिट मिलती है ना जी, वो की है ना जी मान के चलो मिनीम 80,000 तो लेके 1,60,000 तक मिल जाती है। जिहड़ा भी किसान लेना चाहता चाहे वो को जमीन है नहीं, पशु है जिन्हें वो पशुओं के अकॉर्डिंग मिलती है। हुण बई जी अपने को आए थे इस काम लई, मैं कहा जी टॉपिक भी अज अपना यही है क्योंकि मैं फोन बहुत ज़्यादा आ रहे थे, तो ये आप गल करनी है भी तुहाडे कोल आधार कार्ड पैन कार्ड होना चाहिए, सिबल तुहाडा खराब नहीं होना चाहिए, तो तुसीं ए होना चाहिए भी आह पिंड दे वसनीक हो, तुसीं जाके बैंक च दिओ किसे च भी तुहानूं 80,000 तो लैके 1,60,000 तक वो लिमिट देणगे, जिहदा कि ब्याज बिल्कुल थोड़ा है। पहलां 7% पऊ तो फिर वह 4% आऊ, 3% सरकार वालों माफ़ी आ जांदी है। जिवें आपां कह दईए खेती ते मिलदा सी पहलां आपां किसानां वास्ते, जिवें आपां कह दईए किले ते वह 60-70,000 रुपया देंदे सी, उवें एक पशु ते वह 60-70,000 रुपया देंदे आ, जेकर 4-5 गावां तां तुहाडे कोल 1,60,000 रुपया दे देणगे। जिहड़े भी बैंक तुहाडा लैन देन चलदा उत्थे जाके तुसीं कहो जी साडी पशुआं दी केसीसी बना दिओ, वह बनाउणगे। उहनां दी हिम्मत नहीं, जेकर तुहाडा सिबल सही है। अपने पहलां की होया ना जी जट्टां ने पैसे लै लै दुरवरतों करी है, वह की करदे सी घर पालिया कोई गड्डी लियांदी, जे पशु ही लैणे आ तां मतलब नहीं कोई तुहानूं जवाब दे जी, ठीक है जी। दूसरी गल करदे आपां परसनल लोन की होगी, के सी सी की होगी, तो एक जिमें आप कह दी किसी भी मुद्रा आप गोल्ड लोन ले लीए, वह तो किसी भी बैंक जाके मथूट आ जा जितों भी जिन्ना थोड़ा सोना है, जे 50,000 तो सोना है तो 30-35,000 रुपये थोड़ा वो नॉर्मली दे देंगे। तो चौथी गल जी सब तो जरूरी अज आप करनी है डेयरी लोन की, पंजाब डेयरी डिवेलपमेंट बोर्ड एक बनया होया, डेयरी विकास बोर्ड पंजाब की संस्था बनी हुई है, ये की करती है देखती है भी जेकर किसान ने पशु रखने हैं जिमें आप एक गां की वह नॉर्मली कोई भी गां है जिमें आप किसी की भी गल कर लिए 70,000 रुपया देंगे है ना जी, वो सरकारी डॉक्टर होंगे थोड़े पिंड जिहड़ी भी डिस्पेंसरी पैंदी है उत्थे डॉक्टर बैठता, वह कीमत पाऊगा भी 70,000 की गां है, जे 10 गावं लैनिया तो 7 लाख का लोन देंगे, एक मार्जिन मनी होंगी है लगभग 10-15% वो आप पानी होंगी है। जिहड़ा भी लोन लै रहा जिवें बई जी हुण तुसीं लोन लैना तो तुहानूं जे 7 लाख का लोन लैना तो लगभग 1,00,000 रुपया तुहानूं पाउणा पऊगा, वह तो 6 लाख सरकार वालों दिता जाऊ, वो
ਕੈਟਾਗਰੀ ਜਿਵੇਂ ਹੁਣ ਬਾਈ ਜੀ ਦੀ ਜਰਨਲ ਕੈਟਾਗਰੀ ਹੈ ਤਾਂ 25% ਸਬਸਿਡੀ ਹੁੰਦੀ ਹੈ, 1,75,000 ਸਬਸਿਡੀ ਆਊ। 3 ਸਤੰਬਰ 2019 ਨੂੰ ਮੇਰਾ ਇਹੀ ਲੋਨ ਹੋਇਆ ਸੀ, ਮੈਨੂੰ 1,75 ਸਬਸਿਡੀ ਆ ਗਈ, ਬਾਕੀ ਮੈਂ ਭਰਤਾ 6,00,000, 8.5% ਵਿਆਜ ਆ ਪਿਆ ਇਹਦੇ ਉੱਤੇ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਆਪਣਾ ਕੰਮ ਵੱਧਦਾ ਜਾਊਗਾ ਉਦਾਂ ਉਦਾਂ ਉਹ ਲੋਨ ਦਿੰਦੇ ਜਾਂਦੇ ਆ। ਇਹ ਹੋ ਗਿਆ ਜੀ ਆਪਣਾ ਦੂਸਰਾ ਜਿਹੜਾ ਡੇਅਰੀ ਵਾਲਾ ਲੋਨ ਹੈ। ਤੇ ਵਿਆਜ ਦੀ ਗੱਲ ਕਰੀਏ ਤਾਂ ਆਪਾਂ ਇਹਦੇ 8% ਤੋਂ ਲੈ ਕੇ 12% ਤੱਕ, ਜਿਵੇਂ ਵੀ 1 ਰੁਪਈਏ ਤੱਕ ਮੈਕਸੀਮਮ ਵਿਆਜ ਲੱਗਦਾ ਜੀ। ਬੈਂਕਾਂ ਵਾਲੇ ਸਾਰੇ ਲੋਨ ਦੇਣ ਦੇ ਵਿੱਚ ਉਹਨਾਂ ਨੂੰ ਕੋਈ ਹਰਜ ਨਹੀਂ ਹੁੰਦਾ, ਲੋਨ ਦੇਣ ਲਈ ਉਹ ਤਿਆਰ ਹੈ, ਪਰ ਆਪਣਾ ਉਹ ਸਿਬਲ ਸਕੋਰ ਚੈੱਕ ਕਰਦੇ ਆ। ਸਿਬਲ ਕੀ ਹੁੰਦਾ ਜੀ, ਜੇ ਤੁਹਾਨੂੰ ਮੈਂ ਸ਼ੋਰਟ 'ਚ ਦੱਸਦੇ ਹਾਂ, ਜੇਕਰ ਤੁਸੀਂ ਪਹਿਲਾਂ ਕੋਈ ਲੋਨ ਲਿਆ ਤਾਂ ਜੇਕਰ ਤੁਸੀਂ ਉਹ 'ਚ ਡਿਫਾਲਟਰ ਹੋਏ ਹੋ, ਪੈਸਾ ਨਹੀਂ ਟਾਈਮ 'ਤੇ ਭਰਿਆ, ਤਾਂ ਉਹ ਸਿਬਲ ਤੁਹਾਡਾ ਖਰਾਬ ਹੋ ਜਾਂਦਾ, ਉਹ 'ਤੇ ਕਿਤੇ ਨਾ ਕਿਤੇ ਲੋਨ ਦੇਣ 'ਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਪ੍ਰੋਪਰਟੀ ਦੀ ਗੱਲ ਕਰੀਏ, ਜਿਵੇਂ ਕੋਈ ਵੀ ਬਾਈ ਜੀ ਨੋਰਮਲ ਗੱਲ ਹੈ, 1 ਕਿੱਲੇ ਦਾ, ਹੁਣ ਰਾਮਗੜ੍ਹ ਭੁੰਦਰ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ, ਇਹਦੀ ਸਰਕਾਰੀ ਕੀਮਤ ਹੈ ਜੀ 1 ਕਿੱਲੇ ਦੀ 10.5 ਲੱਖ। ਜੇਕਰ ਤੁਹਾਡੇ ਕੋਲ 1 ਕਿੱਲਾ ਹੈ ਤਾਂ 10.5 ਲੱਖ ਰੁਪਏ ਦਾ ਲੋਨ, ਸਰਕਾਰ 10.5 ਛੱਡ ਕੇ 90% ਉਹਦਾ, ਮੰਨ ਕੇ ਚਲੋ 9 ਲੱਖ ਰੁਪਏ ਤੁਹਾਨੂੰ 1 ਕਿੱਲੇ ਪਿੱਛੇ ਉਹ ਲੋਨ ਦੇ ਦੂਗੀ, ਉਹ ਸਿਕਿਉਰਿਟੀ 'ਚ ਰੱਖੂਗੀ। ਜੇ ਤੁਸੀਂ ਸਿਕਿਉਰਿਟੀ ਕੋਈ LIC ਦੀ ਪਾਲਿਸੀ ਆ ਜਾਂ ਕੁਛ ਵੀ ਆ ਉਹਨਾਂ ਨੂੰ ਉੱਦਾਂ ਦੀ ਮੰਨ ਲਓ ਕੀਮਤ ਦੇ ਦਿਓਗੇ, ਤਾਂ ਉਹ ਤੁਹਾਨੂੰ ਲੋਨ ਦੇਣ ਦੇ ਵਿੱਚ ਕੋਈ ਹਰਜ ਨਹੀਂ ਉਹਨਾਂ ਨੂੰ। ਆਪਾਂ ਕਹਿ ਦਿੰਦੇ ਹਾਂ ਜੀ ਜਾਣੇ ਹਾਂ, ਮੈਂ ਥੋੜ੍ਹਾ ਜਿਹਾ ਸ਼ੋਰਟ 'ਚ ਦੱਸਣਾ ਚਾਹੁੰਦਾ, ਜਦੋਂ ਮੈਂ ਪਹਿਲੀ ਵਾਰ ਲੋਨ ਲੈਣ ਗਿਆ, ਮੇਰੇ ਨਾਂ ਜਿਵੇਂ ਪਹਿਲਾਂ ਵੀ ਵੀਡੀਓ 'ਚ ਗੱਲ ਕਰੀਏ 1.25 ਕਿੱਲੇ ਜ਼ਮੀਨ ਹੈ, ਅਤੇ ਮੇਰੀ ਦਾਦੀ ਨਾਂ ਹੈਗੀ ਕੁਛ, ਮੰਨ ਕੇ ਚਲੋ ਟੋਟਲ 2 ਕਿੱਲੇ ਹੈ ਜੀ। 2 ਕਿੱਲਿਆਂ 'ਤੇ ਮੈਨੂੰ ਕਹਿੰਦੇ ਵੀ ਤੇਰੀ 2 ਲੱਖ ਦੀ ਤਾਂ ਪਹਿਲਾਂ ਲਿਮਿਟ ਹੈ, ਤੈਨੂੰ ਲੋਨ ਦੇ ਹੀ ਨਹੀਂ ਸਕਦੇ। ਮੇਰਾ ਫਰੈਂਡ ਹੈ ਇੱਕ ਫਰੀਦਕੋਟ ਤੋਂ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਬੈਂਕ 'ਚ ਲੱਗੇ ਹੋ ਤੁਸੀਂ ਕਿਹੜਾ, ਕਹਿੰਦਾ ਬਾਈ ਤੂੰ ਇੱਕ ਸਰਕਾਰੀ ਕੀਮਤ ਪਤਾ ਕਰ, ਅੱਜ 10.5 ਹੋ ਗਈ ਆਪਣੀ ਕੀਮਤ, ਅੱਜ ਤੋਂ 3 ਸਾਲ ਪਹਿਲਾਂ ਸੀਗੀ ਜੀ ਉਹ ਕੀਮਤ 7,81,000। ਕਹਿੰਦਾ ਬਾਈ ਕਿਸੇ ਵੀ ਬੈਂਕ ਵਾਲੇ ਦੀ ਹਿੰਮਤ ਨਹੀਂ, ਤੈਨੂੰ 7 ਲੱਖ ਰੁਪਇਆ 1 ਕਿੱਲੇ ਪਿੱਛੇ ਮਿਲੂਗਾ ਹੀ ਮਿਲੂਗਾ। ਮੈਂ ਪੱਕੀ ਗੱਲ ਆ ਬਾਈ, ਮੈਂ ਬੜਾ ਖੁਸ਼ ਹੋਇਆ, ਤੂੰ ਯਕੀਨ ਮੰਨਿਓ। ਉਹ ਜਦੋਂ ਮੈਂ ਬੈਂਕ 'ਚ ਜਾ ਕੇ ਆਇਆ, ਮੈਂ ਸਰਕਾਰੀ ਕੀਮਤ ਇਹਦਾ, ਤਾਂ ਕਹਿੰਦੇ ਜੀ ਤੁਸੀਂ ਮਾਸਟਰ ਜੀ ਸਹੀ ਗੱਲ ਆ ਤੁਹਾਡੀ, ਪਰ ਆਪਣੇ ਜੱਟ ਕੀ ਕਰਦੇ ਆ, ਲੈ ਕੇ ਮੁੱਕਰ ਜਾਂਦੇ, ਅਸੀਂ ਤਾਂ ਨਹੀਂ ਦਿੰਦੇ ਸੀ। PNB ਬੈਂਕ ਆ ਕੋਟ ਫਤਿਹ, ਅੱਜ ਤੱਕ ਉਹਨਾਂ ਨੇ ਡੇਅਰੀ 'ਤੇ ਲੋਨ ਨਹੀਂ ਦਿੱਤਾ ਸੀ, ਮੈਨੂੰ ਲੋਨ ਦਿੱਤਾ 4-5, ਉਸ ਤੋਂ ਬਾਅਦ 'ਚ ਲੋਨ ਵੀ ਕਰਤੇ, ਸਾਰਿਆਂ ਦਾ ਖਾਤਾ ਵਧੀਆ ਚੱਲ ਰਿਹਾ। ਹੁਣ ਦੁਬਾਰਾ ਵੀ ਕਹਿੰਦੇ ਵੀ ਤੁਸੀਂ ਜਿੰਨਾ ਲੈਣਾ ਚਾਹੁੰਦੇ ਹੋ ਲੈ ਲਓ, ਠੀਕ ਹੈ ਜੀ। ਇਹ ਹੁੰਦੀ ਹੈ ਵੀ ਆਪਾਂ ਜੇ ਲੋਨ ਲੈਣਾ 1 ਕਿੱਲੇ ਪਿੱਛੇ, ਤੁਸੀਂ ਮੋਟਾ ਜਿਹਾ ਮੰਨ ਕੇ ਚੱਲੋ ਤਾਂ 8 ਲੱਖ ਰੁਪਇਆ ਤੁਹਾਨੂੰ ਮਿਲ ਜੂਗਾ, ਜੇਕਰ ਤੁਹਾਡੇ ਨਾਲ 1 ਕਿੱਲਾ। ਉਹ ਪ੍ਰੋਪਰਟੀ ਜ਼ਰੂਰ ਪਲਾਜ ਕਰਦੇ ਆ, ਜੇ ਆਪਾਂ ਕਹਿ ਦਈਏ ਵੀ ਸਾਨੂੰ ਇੱਦਾਂ ਹੀ ਦੇ ਦਿਓ, ਉਹ 1,60,000 ਤੱਕ ਤੁਹਾਨੂੰ ਬਿਨਾਂ ਕਿਸੇ ਗਰੰਟੀ ਤੋਂ ਅੱਜ ਕਹਿੰਦੇ ਹੋ ਤਾਂ ਕੱਲ੍ਹ ਨੂੰ ਤੁਹਾਨੂੰ ਉਹ ਲੋਨ ਦੇ ਦੇਣਗੇ, 1,60,000 ਦੇ ਦੇਣਗੇ, ਪਰ ਪਸ਼ੂ ਤੁਹਾਨੂੰ ਦਿਖਾਉਣੇ ਪੈਣਗੇ, ਹੈ ਨਾ ਜੀ। ਅਤੇ ਜੇ ਬਸ ਡੇਅਰੀ ਡਿਵੈਲਪਮੈਂਟ ਵਿਭਾਗ ਵੱਲੋਂ, ਹੁਣ ਇਹਦੇ 'ਚ ਕੀ ਹੈ ਜੀ, ਪੰਜਾਬ ਡੇਅਰੀ ਵਿਕਾਸ ਬੋਰਡ ਵਾਲਿਆਂ ਦਾ ਇੱਕ ਕੋਰਸ ਚੱਲਦਾ ਹੁੰਦਾ ਜੀ, 1 12 ਕਿ ਦਿਨਾਂ ਦਾ, ਮੰਨ ਕੇ ਚਲੋ 2 ਹਫ਼ਤਿਆਂ ਦਾ, ਅਤੇ 1 45 ਦਿਨਾਂ, 1.5 ਮਹੀਨੇ ਦਾ AI ਵਾਲਾ। ਤੁਸੀਂ ਜੇ ਮਿਨੀਮਮ ਆਪਾਂ 10-15-20 ਲੱਖ ਤੱਕ ਲੈਣਾ, ਤਾਂ 15 ਕਿ ਦਿਨਾਂ ਦਾ ਕੋਰਸ ਹੈ ਜੀ ਪੂਰੇ ਪੰਜਾਬ ਦੇ ਵਿੱਚ, ਤੁਸੀਂ ਸਰਚ ਕਰਿਓ ਪੰਜਾਬ ਡੇਅਰੀ ਵਿਕਾਸ ਬੋਰਡ ਜਾਂ PDDB, ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਸਰਚ ਕਰਿਓ, ਤਾਂ ਤੁਹਾਡੇ ਜ਼ਿਲ੍ਹੇ ਦਾ ਨੰਬਰ ਆ ਜੂ ਉਹਦੇ ਉੱਤੇ। ਜਿਵੇਂ ਆਪਣੇ ਬਠਿੰਡੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਹੈਗੇ ਆ CRRAM ਸਰ ਹੈਗੇ ਆ, ਗੁਰਵਿੰਦਰ ਸਿੰਘ ਹੈਗੇ ਆ, ਅਤੇ ਉਹਨਾਂ ਦਾ ਨੰਬਰ ਆ ਜੂ, ਉਹਨਾਂ ਨੂੰ ਸੰਪਰਕ ਕਰੋ, ਅਤੇ 15 ਕਿ ਦਿਨਾਂ ਦਾ ਤੁਹਾਡਾ ਟ੍ਰੇਨਿੰਗ ਲੱਗੂਗੀ, ਉਹ ਕਰਕੇ ਆ ਜਾਓ, ਅਤੇ ਉਹਨਾਂ ਤੋਂ ਫਾਰਮ ਭਰ ਕੇ ਤੁਸੀਂ ਬੈਂਕ 'ਚ ਲਿਆਓ, ਬੈਂਕ ਵਾਲੇ ਤੁਹਾਨੂੰ ਮਨਾ ਨਹੀਂ ਕਰਨਗੇ। ਜੇਕਰ ਉਹ ਕੀ ਕਰਦੇ ਆ, ਜੇ ਬੈਂਕ ਵਾਲੇ ਨੂੰ ਲੱਗੂ ਵੀ ਬੰਦਾ ਜੈਨੂਨ ਹੈ, ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਕੀ ਹਰਜ ਹੈ, ਉਹਨਾਂ ਨੂੰ ਤਾਂ ਸਮਾਂ ਦੇ ਪੁਆਇੰਟ ਮਿਲਦੇ ਆ ਦੇਣ ਦੇ ਵਿੱਚ, ਹੈ ਨਾ ਜੀ। ਅਤੇ ਲਾਸਟ ਦੇ ਵਿੱਚ ਗੱਲ ਰਹੀ ਜੀ, ਕੁਛ ਕੁ ਵੱਡੇ ਲਾਰਜ ਫਾਰਮਰ ਹੁੰਦੇ ਆ, ਤਾਂ ਉਹਨਾਂ ਨੂੰ ਇਹ ਵੀ ਰਿਕਮੈਂਡ ਕਰ ਦਿੰਦੇ ਆ। ਅਤੇ ਦੂਸਰੀ ਗੱਲ ਜਿਵੇਂ PMEGP ਦੇ ਵਿੱਚ ਜਿਵੇਂ ਸ਼ੈਲਰ ਆ ਗਏ, ਐਗਰੀਕਲਚਰ ਨਾਲ ਰਿਲੇਟਡ ਜੋ ਵੀ ਤੁਸੀਂ ਪ੍ਰੋਸੈਸਿੰਗ ਕਰਨਾ ਚਾਹੁੰਦੇ ਹੋ, ਜਿਵੇਂ ਕੋਈ ਵੀ ਕਣਕ ਤੋਂ ਜਾਂ ਆਟਾ ਬਣਾ ਕੇ ਜਾਂ ਪੈਕਿੰਗ ਜਾਂ ਜਿਵੇਂ ਵੀ ਕਹਿ ਦਈਏ ਫੂਡ ਪ੍ਰੋਸੈਸਿੰਗ ਕੋਈ ਵੀ ਹੁੰਦੀ ਹੈ, ਤਾਂ ਤੁਸੀਂ ਉਹਦੇ ਲਈ ਤੁਹਾਨੂੰ 1-2 ਕਰੋੜ ਤੱਕ ਬਿਨਾਂ ਪ੍ਰੋਪਰਟੀ ਤੋਂ ਵੀ ਲੋਨ ਦੇ ਸਕਦੇ ਆ। ਜਿਵੇਂ ਹੁਣ ਆਪਾਂ ਪੰਜਾਬੀ 'ਚ ਗੱਲ ਕਰ ਲਈਏ ਜੀ, ਬਾਣੀਆਂ ਦੀ ਛੋਟੀ ਜਿਹੀ ਹੱਟੀ ਹੁੰਦੀ ਹੈ, ਤਾਂ ਉਹਨੂੰ 2 ਕਰੋੜ ਦਾ ਲੋਨ ਉਹ ਦੇ ਦੇਣਗੇ। ਜੱਟ ਦੇ 2 ਕਿੱਲੇ ਹੁੰਦੇ ਆ, ਤਾਂ ਉਹਨੂੰ 2 ਲੱਖ ਦੇਣ 'ਚ ਵੀ ਉਹ ਸੋਚਣਗੇ ਵੀ ਯਾਰ ਕਿਤੇ ਨਾ ਕਿਤੇ ਗੜਬੜ ਨਾ ਕਰਦੇ, ਹੈ ਨਾ। ਵੀ ਤੁਸੀਂ ਆਪਦਾ ਇਮੇਜ ਸਹੀ ਰੱਖਿਆ ਕਰੋ, ਨਾ ਕੋਈ ਸਰਕਾਰ ਵਾਲੇ ਭੱਜਦੇ ਆ, ਨਾ ਬੈਂਕ ਵਾਲੇ ਭੱਜਦੇ ਆ, ਲੋਨ ਤੁਹਾਨੂੰ ਮਿਲੂਗਾ। ਇੱਕ PMFME ਪ੍ਰਧਾਨ ਮੰਤਰੀ ਜਿਵੇਂ ਸੈਂਟਰ ਦੀਆਂ ਸਕੀਮਾਂ ਜੀ, ਉਹ ਕੀ ਹੈ, ਫੂਡ ਪ੍ਰੋਸੈਸਿੰਗ 'ਤੇ ਲੋਨ ਦਿੰਦੇ ਆ 2 ਕਰੋੜ ਤੱਕ, ਉਹਨਾਂ 'ਤੇ 35% ਸਬਸਿਡੀ ਹੈ, ਹੈ ਨਾ ਜੀ। ਤੁਸੀਂ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਕੁਛ ਨਾ ਕੁਛ, ਜੇ ਉਹ ਪੂਰੀਆਂ ਕਰ ਦਿਓਗੇ
ਤੁਹਾਨੂੰ 2 ਕਰੋੜ ਤੱਕ ਵੀ ਲੋਨ ਮਿਲ ਜੂ। ਯਕੀਨ ਮੰਨੋ 2 ਕਰੋੜ ਦੇ ਪਿੱਛੇ 70 ਲੱਖ ਤੁਹਾਨੂੰ ਮਾਫ ਹੋ ਜਾਊਗਾ ਜੇਕਰ ਸਹੀ ਤੁਸੀਂ ਗਰੁੱਪ ਬਣਾ ਕੇ ਕਰੋਗੇ। ਇੰਡੀਵਿਜੂਅਲੀ ਉਹ ਉਤੇ ਇੱਕ ਕੈਪ ਲੱਗ ਜਾਂਦਾ ਜੀ, 10 ਲੱਖ ਤੇ ਬਾਅਦ ਉਹ ਸਬਸਿਡੀ ਨਹੀਂ ਦਿੰਦੇ, ਹੈਨਾ ਜੀ। ਬਾਕੀ ਜਿਹੜੀਆਂ ਗੱਲਾਂ ਰਹਿੰਦੀਆਂ ਡੇਅਰੀ ਵਿਕਾਸ ਬੋਰਡ ਦੇ ਦਫ਼ਤਰ ਚ ਪਹੁੰਚਣਾ, ਉੱਥੇ ਆਧਾਰ ਕਾਰਡ ਪੈਨ ਕਾਰਡ 4 ਫੋਟੋਆਂ ਲੈ ਕੇ ਜਾਣੀਆਂ, ਉਹ ਤੁਹਾਡਾ ਉੱਥੋਂ ਫਾਈਲ। ਜੇਕਰ ਤੁਸੀਂ ਹਫ਼ਤਾ ਵੇਟ ਕਰ ਲਓਗੇ ਤਾਂ ਹਫ਼ਤੇ ਤਾਂ ਬਾਅਦ ਆਪਣੇ ਆਪ ਬੈਂਕ ਚ ਪਹੁੰਚ ਜੂ, ਨਹੀਂ ਤੁਸੀਂ ਬਾਏ ਹੈਂਡ ਵੀ ਲੈ ਸਕਦੇ ਹੋ, ਲਿਆ ਕੇ ਬੈਂਕ ਵਾਲੇ ਨੂੰ ਫੜਾ ਦਿਓ ਜੀ। ਤੁਹਾਡਾ ਵੱਧ ਤੋਂ ਵੱਧ ਮੈਕਸੀਮਮ 15-20 ਦਿਨਾਂ ਦਾ ਪ੍ਰੋਸੈਸ ਹੈ, ਇਹ ਤੁਹਾਨੂੰ ਲੋਨ ਮਿਲ ਜੂਗਾ। ਹੋਰ ਕੋਈ ਸਵਾਲ ਹੋਵੇ ਜੀ? ਬਸ ਜੀ, ਠੀਕ ਹੈ ਜੀ, ਧੰਨਵਾਦ। ਸੋ ਸਾਰੇ ਦੋਸਤਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਜਿੰਨੀਆਂ ਵੀ ਵੀਡੀਓ ਪਾਈਆਂ ਜਾਂਦੀਆਂ ਜੀ ਤੁਹਾਡੀ ਨੌਲੇਜ ਲਈ ਪਾਈਆਂ ਜਾਂਦੀਆਂ, ਇਨਫੋਰਮੇਸ਼ਨ ਲਈ ਪਾਈਆਂ ਜਾਂਦੀਆਂ। ਸੋ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਜੋ ਵੀਰ ਭਰਾ ਇਸ ਸੁਵਿਧਾ ਦਾ ਲਾਹਾ ਲੈ ਸਕਣ। ਸੋ ਸਾਰਿਆਂ ਦਾ ਧੰਨਵਾਦ ਜੀ, ਥੈਂਕ ਯੂ, ਸ਼ੁਕਰੀਆ, ਧੰਨਵਾਦ।